ਵਰਲਡ ਕੱਪ ਦੀ ਜਿਹੜੀ ਟੀਮ ਮੈਂ ਪਿੱਛੇ ਤੋਂ ਗਿਆ ਸੀ ਕੈਨੇਡਾ ਤਾਂ ਉੱਥੇ ਮੀਟਿੰਗ ਕਰਕੇ ਅਸੀਂ ਸਿਲੈਕਸ਼ਨ ਕਰ ਲਈ ਸੀਗੀ, ਜਿਵੇਂ ਟੋਰਾਂਟੋ ਵਾਲਿਆਂ ਨਾਲ ਵੀ ਰਲ ਕੇ ਦੋਨੋਂ ਫੈਡਰੇਸ਼ਨਾਂ ਨੇ, ਜਿਹਦੇ ਵਿੱਚ ਆਪਣੇ BC ਤੋਂ ਜਿਹੜੇ ਮੇਨ ਪਲੇਅਰ ਨੇ ਉਹ ਸਟੋਪਰਾਂ ਦੇ ਵਿੱਚ ਤਾਊ ਹਰਦੀਪ ਤਾਊ ਜਿਹੜਾ ਕੈਪਟਨ ਬਣਾਇਆ ਕੈਨੇਡਾ ਵੈਸਟ ਕਬੱਡੀ ਫੈਡਰੇਸ਼ਨ ਵੱਲੋਂ, ਜਿਹੜਾ ਖੇਡਦਾ ਰਿਹਾ ਲਾਸਟ ਈਅਰ, ਅਤੇ ਭੂਰਾ ਹੋ ਗਿਆ ਆਪਣੇ ਸਟੋਪਰ, ਅਤੇ ਪੰਮਾ ਝਨੇਰ, ਇਹ ਤਿੰਨ ਸਟੋਪਰ BC ਤੋਂ ਨੇ ਮੇਨ, ਬਾਕੀ ਟੋਰਾਂਟੋ ਤੋਂ ਲਏ ਆ ਜਿਹੜੇ, ਅਤੇ ਕੀਪਾ ਸੁਰਖਪੁਰ ਵਾਲਾ ਸਟੋਪਰਾਂ ਦੇ ਵਿੱਚ, ਬਾਕੀ ਰੇਡਰ ਜਿਹੜੇ ਹੈਗੇ ਨੇ ਮੇਨ ਆਪਣੇ ਕੁਲਜੀਤ ਮਲਸੀਆਂ ਵਾਲਾ ਵੈਂਕੂਵਰ ਤੋਂ, ਜੱਸਾ ਸਿੱਧਵਾਂ, ਕੀਪਾ ਬਧਣੀ ਵਾਲਾ, ਵਧੀਆ ਟੀਮ ਬਣੀ ਆ ਜਿੱਦਾਂ ਸਾਰੇ ਮਤਲਬ ਸਿਲੈਕਸ਼ਨ ਕੀਤੀ ਆ ਸਾਰੇ ਪਲੇਅਰਾਂ ਨੂੰ ਦੇਖ ਕੇ ਵੀ ਹਾਂ, ਜਿਹੜੀ ਵੀ ਕਿਸੇ ਫੈਡਰੇਸ਼ਨ ਦੇ ਵਿੱਚ ਕੈਨੇਡਾ ਵਿੱਚ ਮੈਚ ਖੇਡਦੇ ਸੀਗੇ ਤਾਂ ਉਹਨਾਂ ਦੇ ਵਿੱਚੋਂ ਪਲੇਅਰ ਲਏ ਆ, ਜਿੱਦਾਂ ਲਾਸਟ ਜਿਹੜਾ ਸੀਜ਼ਨ ਖੇਡਿਆ ਉੱਥੇ ਮੁੰਡੇ ਸਾਰੇ ਉਹਨਾਂ ਨੂੰ ਦੇਖ ਕੇ ਸਿਲੈਕਸ਼ਨ ਕੀਤੀ ਆ, ਅਤੇ ਇੱਥੋਂ ਜਦੋਂ ਮਲੂਕਾ ਸਾਹਿਬ ਗਏ ਆ ਟੋਰਾਂਟੋ, ਉੱਥੇ ਮੀਟਿੰਗ ਦੇ ਵਿੱਚ ਇੱਕ ਹੋਰ ਨਵੀਂ ਗੱਲ ਕਹੀ ਸੀ ਉਹਨਾਂ ਨੇ ਵੀ ਜਿਹੜੇ ਉੱਥੇ ਕੈਨੇਡੀਅਨ ਬੋਰਨ ਜਿਹੜੇ 3 ਮੁੰਡੇ ਜ਼ਰੂਰ ਚਾਹੀਦੇ ਆ, ਅਤੇ 2 ਅਸੀਂ ਉਹ ਕੈਨੇਡੀਅਨ ਬੋਰਨ ਜਿਹੜੇ ਆਪਣੇ BC ਤੋਂ ਲਏ ਆ, ਅਤੇ ਇੱਕ ਟੋਰਾਂਟੋ ਤੋਂ, ਤਾਂ ਬਾਕੀ ਸਾਰਿਆਂ ਦਾ ਜਿਹੜਾ ਸੀਜ਼ਨ ਦੀ ਪਰਫੋਰਮੈਂਸ ਦੇਖੀ ਆ ਵੀ ਹਾਂ ਵੀ ਜੋ ਵੀ ਵਧੀਆ ਪਲੇਅਰ ਖੇਡੇ ਆ ਸੀਜ਼ਨ ਪੂਰਾ ਉਸ ਦੇ ਆਧਾਰ ਦੇ ਉੱਤੇ ਉਹ ਟੀਮ ਸਿਲੈਕਟ ਕੀਤੀ ਆ, ਬਾਕੀ ਟੀਮ ਦੇ ਨਾਲ ਜਿਹੜੇ ਹੈਗੇ ਆ ਅਫੀਸ਼ੀਅਲ ਉੱਥੋਂ ਆ ਰਹੇ ਆ ਆਪਣੇ ਟੋਰਾਂਟੋ ਤੋਂ ਮੈਨੂੰ ਲੱਗਦਾ ਸਰ ਕਰਮਜੀਤ ਸਿੰਘ ਹੈਗੇ ਆ, ਅਤੇ ਆਪਣੇ ਵੈਨਕੂਵਰ ਤੋਂ ਜਿਹੜਾ ਅਸੀਂ ਅਫੀਸ਼ੀਅਲ ਹੈਗਾ ਭੇਜਿਆ ਉਹ ਰਮਨਦੀਪ ਸਿੰਘ ਝੱਜ ਜਿਹੜਾ ਕੈਨੇਡਾ ਵੈਸਟ ਕਬੱਡੀ ਫੈਡਰੇਸ਼ਨ ਦਾ ਸੈਕਟਰੀ ਵੀ ਆ, ਉਹ ਨਾਲ ਟੀਮ ਦੇ ਆ ਰਹੇ ਆ, ਅਤੇ ਵਧੀਆ ਪਰਫੋਰਮੈਂਸ ਦੇਣਗੇ ਪਲੇਅਰ। ਬਾਕੀ ਹਰਦੀਪ ਤਾਊ ਜੋ ਕੈਪਟਨ ਬਣਾਇਆ ਸੀ ਟੀਮ ਦਾ, ਉਹ ਵੀ ਬੜਾ ਵਧੀਆ ਸੁਲਝਿਆ ਹੋਇਆ ਅਤੇ ਐਕਸਪੀਰੀਅੰਸ ਵਾਲਾ ਪਲੇਅਰ ਆ, ਅਤੇ ਉਹ ਆਸ ਕਰਦੇ ਹਾਂ ਵੀ ਟੀਮ ਜਿਹੜੀ ਹੈ ਬਹੁਤ ਵਧੀਆ ਪਰਫੋਰਮੈਂਸ ਦਊਗੀ। ਬਾਕੀ ਜਿਹੜਾ ਤੁਹਾਡਾ ਵੀ ਬੜਾ ਯੋਗਦਾਨ ਆ, ਅਤੇ ਵਧੀਆ ਵਧੀਆ ਤੁਸੀਂ ਕਵਰੇਜ ਕਰਦੇ ਹੋ, ਜਿਹੜੀ ਉਹ ਨਾਲ ਦੀ ਨਾਲ ਅਪਡੇਟ ਜੋ ਵੀ ਹੋਇਆ ਕਰੂਗੀ ਉਹ ਤੁਹਾਡੇ ਜ਼ਰੀਏ ਸਾਰੇ ਆਪਾਂ ਕੈਨੇਡਾ ਦੇ ਲੋਕਾਂ ਨੂੰ ਇੱਥੋਂ ਪਹੁੰਚਾਉਂਦੇ ਰਹਾਂਗੇ। ਇਹ ਜੀ ਹਜੇ ਪਲੇਅਰਾਂ 'ਤੇ ਆਪਣੇ ਮਾਇੰਡ 'ਤੇ ਡਿਪੈਂਡ ਆ, ਪਤਾ ਨਹੀਂ ਕਿਉਂ ਕੀ ਵਜ੍ਹਾ ਹੋਈ ਆ, ਪਰ ਜਿਸ ਤੱਕ ਹੁਣ ਤੱਕ ਖਬਰਾਂ ਆ ਰਹੀਆਂ ਆ ਜੋ ਵੀ ਆਪਣੇ ਮੀਡੀਆ, ਕਿਉਂਕਿ ਤੁਹਾਨੂੰ ਪਤਾ ਫੇਸਬੁੱਕ ਦਾ ਫਾਸਟ ਮੀਡੀਆ ਸਭ ਤੋਂ, ਉਸ ਤੋਂ ਜਾਂ ਹੋਰ ਜਿਹੜੇ ਮੁੰਡੇ ਆ ਜਿਹੜੇ ਅਟੈਚ ਆ ਉਹਨਾਂ ਤੋਂ ਖਬਰਾਂ ਇਹ ਰਹੀਆਂ, ਕੁਛ ਤਾਂ ਕਹਿ ਰਿਹਾ ਕਿ ਪਲੇਅਰ ਇੰਜਰਡ ਹੋ ਗਿਆ, ਕੁਛ ਵਿੱਚ ਵਿੱਚ ਖਬਰ ਇਹ ਆਈ ਸੀ ਕਿ ਉਹ ਕਹਿੰਦੇ ਸੀਗੇ ਕਿ ਟਿਕਟ ਸਾਨੂੰ ਪਹਿਲਾਂ ਪੇ ਕਰਨਗੇ ਤਾਂ ਆਉਣਾ ਆ, ਕੁਛ ਭਾਅ ਜੀ ਇਹ ਵੀ ਚੱਕਰ ਹੁੰਦਾ ਕਿ ਮਾੜਾ ਮੋਟਾ ਟੈਸਟਾਂ ਦਾ ਵੀ ਡਰ ਜਿਹਾ ਲੱਗਦਾ ਹੀ ਆ ਸਾਰਿਆਂ ਨੂੰ, ਉਸ ਕਰਕੇ ਵੀ ਸ਼ਾਇਦ ਹੋ ਸਕਦਾ ਆ, ਬਾਕੀ ਰੱਬ ਜਾਣਦਾ ਕਿ ਉਹਨਾਂ ਦੀ ਕੀ ਮਜਬੂਰੀ ਆ, ਸ਼ਾਇਦ ਕੋਈ ਨਾ ਕੋਈ ਪ੍ਰੈਸ਼ਰ ਵੀ ਹੈਂਡਲ ਕਰਨਾ ਪੈਂਦਾ ਕਿਸੇ ਕਲੱਬ ਦਾ, ਸੋ ਜਿੰਨਾ ਚਿਰ ਇਹ ਗੱਲ ਬਾਹਰ ਨਹੀਂ ਆਉਂਦੀ ਉੱਨਾ ਚਿਰ ਕੁਛ ਨਹੀਂ ਕਹਿ ਸਕਦੇ, ਪਰ ਇੰਨਾ ਹੈਗਾ ਕਿ ਸਾਡੀ ਟੀਮ ਨੂੰ ਬਹੁਤ ਝਟਕਾ ਲੱਗਾ, ਅਤੇ ਸਾਡੇ 3 ਪਲੇਅਰ ਜਿਹੜੇ ਸੀਗੇ ਵਧੀਆ, ਜੱਸਾ, ਕੀਪਾ ਅਤੇ ਪੰਮਾ, ਹਾਲ ਦੀ ਘੜੀ ਜਿੱਦਾਂ ਮੇਰੀ ਗੱਲ ਹੋਈ ਸੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਨਾਲ, ਉਹ ਕਹਿੰਦੇ ਕਿ ਉਹ ਡ੍ਰੌਪ ਆਫ ਕਰ ਗਏ ਆ ਕਿ ਕੁਛ ਮਜਬੂਰੀਆਂ ਕਰਕੇ ਉਹ ਨਹੀਂ ਆ ਰਹੇ। ਟੀਮ ਆਪਣੇ ਹੁਣ ਜਿਹੜੇ ਭਾਅ ਜੀ ਮੁੰਡੇ ਹੈਗੇ ਇਹ ਸਟਾਰ ਆ ਆਪਣੇ ਲਈ, ਤਾਂ ਇਹ ਮੁੰਡੇ ਹੁਣ ਆਪਾਂ ਕੈਂਪ ਆਪਣਾ ਹੁਣ ਲੱਗਾ ਹੋਇਆ ਸੀਗਾ ਪਹਿਲਾਂ ਤੋਂ, ਹੁਣ ਇਹਨਾਂ ਨਾਲ ਹੀ ਆਪਾਂ ਪਾਰਟੀਸਪੇਟ ਕਰਨਾ ਆ, ਸੋ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿ ਇਹ ਮੁੰਡੇ ਕਹਿੰਦੇ ਜ਼ੋਰ ਲਾਵਾਂਗੇ ਆਪਾਂ, ਤੁਸੀਂ ਬਰੀ ਨਾ ਕਰੋ ਕਿ ਆਪਾਂ ਹੁਣ ਜਿੱਦਾਂ ਐਡ ਕੀਤਾ ਵਿੱਚ ਅਮਨ ਕੁੰਡੀ ਕੀਤਾ ਐਡ ਜਿਹੜਾ ਆਪਣੇ ਪੰਮੇ ਥਾਂ 'ਤੇ, ਤਾਂ ਕੀਪੇ ਦੀ ਅਤੇ ਉਹਦੇ ਥਾਂ 'ਤੇ ਟੈਰੀ, ਤਾਂ ਹਜੇ ਇੱਕ ਰੇਡਰ ਦਾ ਹਜੇ ਹੋਇਆ ਨਹੀਂ ਗਾ ਸ਼ੋਰ ਕਿਹੜਾ ਕਰਨਾ ਆ, ਸੋ ਦੇਖੋ ਹਰਦੀਪ ਕੌਂਕ ਵਾਲੇ ਦੀ ਚੱਲਦੀ ਹੈ ਗੱਲ, ਪਰ ਉਹਦੇ ਨਾਲ ਕੁਛ ਰਾਬਤਾ ਨਹੀਂ ਕਾਇਮ ਹੋ ਰਿਹਾ, ਜਦੋਂ ਵੀ ਹੋ ਗਿਆ ਨਵੀਂ ਅਪਡੇਟ ਜੋ ਵੀ ਹੋਊਗੀ ਪਤਾ ਲੱਗ ਜਾਣੀ ਹੈ। ਤਾਂ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਅੱਜ ਤੋਂ 4-5 ਸਾਲ ਸਾਰੇ ਕਰਦੇ ਸੀਗੇ ਪਹਿਲਾਂ, ਈਵਨ ਮੈਂ ਵੀ ਇੱਕ ਵਾਰ ਮੈਚ ਹੋ ਚੁੱਕਾ ਹਾਂ, ਕਿਉਂਕਿ ਉਸ ਟਾਈਮ ਇਹੋ ਜਿਹਾ ਦੌਰ ਚੱਲਿਆ ਸੀਗਾ 5 ਸਾਲ ਪਹਿਲਾਂ ਕਿ ਮਜਬੂਰੀ ਬਣ ਚੁੱਕੀ ਸੀ ਪਲੇਅਰਾਂ ਦੀ, ਪੈਸੇ ਦੇ ਪਿੱਛੇ ਲਾ ਲਓ, ਪਰਫੋਰਮੈਂਸ ਦੇ ਪਿੱਛੇ ਲਾ ਲਓ, ਜਾਂ ਜਿਹੜੇ ਪਲੇਅਰ ਇੰਡੀਆ ਤੋਂ ਜਾਂਦੇ ਸੀਗੇ ਪਰਫੋਰਮੈਂਸ ਨਹੀਂ ਸੀ ਦੇ ਹੁੰਦੀ, ਫਿਰ ਉਹਨਾਂ ਨੂੰ ਮਜਬੂਰਨ ਆਪਣੇ ਸਟੀਰੋਇਡ ਕਰਨਾ ਪੈਂਦਾ ਸੀਗਾ। ਇੱਕ ਦਰਸ਼ਕਾਂ ਨੂੰ ਇਹ ਦੱਸਣਾ ਹੁੰਦਾ ਸਟੀਰੋਇਡ ਅਤੇ ਡਰੱਗ ਦੇ ਵਿੱਚ ਬਹੁਤ ਫਰਕ ਆ, ਲੋਕ ਇਹ ਸੋਚਦੇ ਆ ਫਿਰ ਇਹ ਪਲੇਅਰ ਨਸ਼ੇ ਕਰਕੇ ਖੇਡਦੇ ਆ, ਡਰੱਗ ਕਰਦੇ ਆ, ਕੋਕੀਨ ਕਰਦੇ ਆ ਜਾਂ ਹੋਰ ਨਸ਼ਾ ਕਰਦੇ ਆ, ਉਹ ਜਿੰਨੇ ਵੀ ਪਲੇਅਰ ਬੈਨ ਹੋਏ ਆ ਪਿਛਲੀ ਵਾਰੀ, ਵੱਧ ਤੋਂ ਜਿਹੜੇ ਜ਼ਿਆਦਾਤਰ ਬੈਨ ਹੋਏ ਆ ਉਹ ਹੋਏ ਆ ਸਟੀਰੋਇਡ ਕਰਕੇ, ਸਟੀਰੋਇਡ ਅਤੇ ਡਰੱਗ 'ਚ ਬਹੁਤ ਫਰਕ ਆ, ਸੋ ਇਸ ਕਰਕੇ ਮੈਂ ਨਵੇਂ ਪਲੇਅਰਾਂ ਨੂੰ ਇਹ ਕਹੂੰਗਾ, ਮੈਸੇਜ ਇਹੀ ਆ ਕਿ ਜੇ ਜਿਹੜੇ ਪਲੇਅਰਾਂ ਨੂੰ ਤਾਂ ਆਸ ਹੈਗੀ ਆ ਜਾਂ ਇਹਨਾਂ ਜਿਹਨਾਂ ਨਿਸ਼ਾਨਾ ਹੈਗਾ ਵਰਲਡ ਕੱਪ, ਉਹ ਤਾਂ ਸਟੀਰੋਇਡ ਨਾ ਕਰਨ, ਅਤੇ ਜਿਨ੍ਹਾਂ ਦਾ ਨਿਸ਼ਾਨਾ ਹੀ ਹੈ ਨਹੀਂ ਵਰਲਡ ਕੱਪ 'ਚ ਖੇਡਣ ਦਾ ਜਾਂ ਬਸ ਲੋਕਲ ਕਲੱਬਾਂ 'ਚ ਖੇਡਣਾ ਆ, ਤਾਂ ਉਹਨਾਂ ਨੂੰ ਫੈਡਰੇਸ਼ਨ ਕਿਸੇ ਨਾ ਕਿਸੇ ਤਰੀਕੇ ਹਟਾ ਸਕਦੀ ਆ ਜੇ ਫੈਡਰੇਸ਼ਨ ਚਾਹੇ। ਜੇ ਹੁਣ ਫੈਡਰੇਸ਼ਨ ਨੇ ਜਿੱਦਾਂ ਪਲੇਅਰ ਬੈਨ ਕੀਤੇ ਸੀਗੇ ਉਹ ਖੇਡੀ ਜਾਂਦੇ ਆ, ਨਵੇਂ ਮੁੰਡੇ ਜਿਹੜੇ ਉਹਨਾਂ ਨਾਲ ਦੇਖ ਕੇ ਉਹ ਕਹਿੰਦੇ ਇਹਨਾਂ ਨਾਲ ਕੁਛ ਨਹੀਂ ਕਰ ਲਿਆ ਸਾਡਾ ਕੀ ਕਰਨਗੇ, ਸੋ ਇਹ ਚੀਜ਼ ਦਾ ਬਹੁਤ ਮਾੜਾ ਅਸਰ ਪਿਆ ਇਸ ਸਾਲ, ਇਸ ਸਾਲ ਜੋ ਵੀ ਆ ਸਟੀਰੋਇਡ ਖੁੱਲ੍ਹ ਕੇ ਚੱਲ ਰਿਹਾ ਆ,
ਉਹ ਕਿਉਂ? ਕਿਉਂਕਿ ਜਿਹੜੇ ਪਲੇਅਰ ਬੈਨ ਕੀਤੇ ਸੀਗੇ ਉਹ ਸਾਰੇ ਖੇਡ ਰਹੇ ਆ, ਅਤੇ ਜਿਹੜੇ ਪਲੇਅਰ ਬੈਨ ਨਹੀਂ ਸੀਗੇ, ਜਿਹੜੇ ਪਲੇਅਰ ਕਲੱਬਾਂ 'ਚ ਖੇਡਦੇ ਜਾਂ ਕੱਪ 'ਚ ਖੇਡਣਾ ਜਿਨ੍ਹਾਂ ਨੇ, ਉਹ ਘਰ ਬੈਠੇ ਆ ਕੱਦ ਤੋਂ, ਕਿਉਂਕਿ ਉਹਨਾਂ ਦੇ ਵਿੱਚ ਪਰਫੋਰਮੈਂਸ ਉਹਨਾਂ ਦੇ ਬਰਾਬਰ ਨਹੀਂ ਦੇ ਸਕਦੇ, ਉਹ ਨਾਮਵਰ ਪਲੇਅਰ ਆ ਸਾਰੇ, ਸਟੀਰੋਇਡ ਤੋਂ ਬਿਨਾਂ ਸਟੀਰੋਇਡ ਵਾਲਿਆਂ ਦੇ ਸਾਹਮਣੇ ਉਹ ਪਰਫੋਰਮੈਂਸ ਉਹ ਨਹੀਂ ਦੇ ਸਕਦੇ, ਇਸ ਕਰਕੇ ਉਹ ਘਰ ਬੈਠੇ ਹੋਏ ਆ, ਅਤੇ ਜਿਹੜੇ ਸਟੀਰੋਇਡ ਕਰਕੇ ਜਿਨ੍ਹਾਂ ਨੇ ਕੱਪ 'ਚ ਨਹੀਂ ਖੇਡਣਾ ਉਹ ਖੇਡ ਰਹੇ ਆ ਬੰਦੇ, ਇਸ ਟਾਈਮ ਸਾਰਾ ਕੁਛ ਹੀ ਮਿਕਸਅਪ ਜਿਹਾ ਹੋਇਆ ਆ, ਕੋਈ ਫੈਡਰੇਸ਼ਨ ਕੁਛ ਨਹੀਂ ਕਰ ਰਹੀ, ਬਸ ਗੱਲਾਂ ਦਾਅਵੇ ਦਾਅਵੇ ਕਰ ਰਹੀ ਹੈ, ਮੈਂ ਅਸੀਂ ਐਂ ਕਰ ਦਿਆਂਗੇ ਉਹ ਕਰ ਦਿਆਂਗੇ, ਕਿਸੇ ਫੈਡਰੇਸ਼ਨ ਨੇ ਕੁਛ ਨਹੀਂ ਕੀਤਾ ਸਟੀਰੋਇਡ 'ਤੇ ਨਸ਼ੇ 'ਤੇ ਪਾਬੰਦੀ ਲਾਉਣ ਲਈ। ਹੁਣ ਜਿੱਦਾਂ ਇੰਡੀਆ ਦੇ ਵਿੱਚ ਲਾ ਲਓ 70 ਕਿਲੋ ਖੇਡੀ ਜਾਂਦੀ ਆ, 70 ਕਿਲੋ ਦੇ ਵਿੱਚ 18 ਸਾਲ ਦਾ ਖੇਡਦਾ, 30 ਸਾਲ ਦਾ ਖੇਡਦਾ, ਇਹਨਾਂ ਨੂੰ ਇਹ ਕਰਨਾ ਚਾਹੀਦਾ ਹੈ ਕਿ 70 ਕਿਲੋ ਕੱਟ ਕੇ ਉਹਨਾਂ ਨੂੰ 19 ਸਾਲ ਕਰ ਦੇਣੀ ਚਾਹੀਦੀ ਆ, ਅੰਡਰ 19 ਜਾਂ ਅੰਡਰ 21, ਉਹਦਾ ਕੀ ਹੋ ਗਿਆ ਜਿੱਦਾਂ ਵੋਟ ਬਣ ਜਾਂਦੀ ਆ ਅਤੇ ਲਾਇਸੈਂਸ ਬਣ ਜਾਂਦਾ, ਉਹਨਾਂ ਦੀ ਵੋਟ ਦਾ ID ਕਾਰਡ ਚੈੱਕ ਕਰਕੇ ਅਤੇ ਉਹਨਾਂ ਨੂੰ ਉਮਰ ਦੇ ਹਿਸਾਬ ਨਾਲ ਖੜਾਉਣ, ਕਿਉਂਕਿ ਉਹ ਵੀ ਮੁੰਡੇ ਬਹੁਤ ਭਾਰ ਘਟਾਉਣ ਲਈ ਗੋਲੀਆਂ ਖਾਂਦੇ ਆ, ਬਾਅਦ 'ਚ ਮੈਰਿਡ ਲਾਈਫ 'ਚ ਬਹੁਤ ਅਸਰ ਪੈਂਦਾ ਉਹਨਾਂ ਦੇ। ਫੈਡਰੇਸ਼ਨ ਕਰਦੀ ਆ, ਬਹੁਤ ਕਰਦੀ ਆ, ਫੈਡਰੇਸ਼ਨ ਨੇ ਬਹੁਤ ਕੁਛ ਕੀਤਾ, ਸੁਧਾਰ ਲਿਆਂਦਾ, ਪਰ ਥੋੜ੍ਹਾ ਜਿਹਾ ਫੈਡਰੇਸ਼ਨ ਜੇ ਆਪਣੇ ਪਰਸਨਲ ਫਾਇਦਿਆਂ ਤੋਂ ਉੱਠ ਕੇ ਕਰਨਾ ਚਾਹੁੰਦੀ ਆ ਤਾਂ ਇਹ ਜ਼ਰੂਰ ਕਰ ਸਕਦੀ ਆ। ਥੱਲੇ ਪਨੀਰੀ ਬਚਾ ਲਵੇ ਪਹਿਲਾਂ, ਉੱਪਰ ਤਾਂ ਜੋ ਹੋਣਾ ਸੀ ਉਹ ਹੋ ਗਿਆ, ਥੱਲੋਂ ਜੋ ਬੱਚੇ ਆ ਰਹੇ ਆ ਉਹ ਸਾਰੇ ਹੁਣ ਸਟੀਰੋਇਡ ਅਤੇ ਮੌਕੇ ਵਾਲਾ ਟੀਕਾ ਜਿਹੜਾ ਕਹਿੰਦੇ ਆ ਉਹ ਸਭ ਉਹਦੇ ਸ਼ਿਕਾਰ ਆ। ਸੋ ਇਸ ਕਰਕੇ ਸਰਕਾਰ ਨੂੰ ਕਹਿੰਦੇ, ਕਿਉਂਕਿ ਸਰਕਾਰ ਦੇ ਹੱਥ ਕਬੱਡੀ ਆ ਚੱਲੀ, ਹੌਲੀ ਹੌਲੀ ਉਹ ਕੁਛ ਕਰ ਸਕਦੀ ਹੈ ਜੇ ਕਰਨਾ ਚਾਹੁੰਦੇ ਸਖਤ ਕਦਮ ਚੱਕ ਕੇ। ਭਾਅ ਜੀ ਸਾਡੇ ਟੀਮ ਦੇ ਜਿੱਦਾਂ ਰੇਡਰ ਵੀ ਬਹੁਤ ਸਟਰੋਂਗ ਆ ਅਤੇ ਜਾਫੀ ਵੀ ਬਹੁਤ ਸਟਰੋਂਗ ਆ, ਮੇ ਬੀ ਅਸੀਂ ਇਸ ਵਾਰੀ ਬਹੁਤ ਗੁੱਡ ਪਰਫੋਰਮੈਂਸ ਦੇਵਾਂਗੇ ਅਤੇ ਵਿਨ ਹੀ ਕਰਾਂਗੇ। ਨਹੀਂ ਮੈਂ ਪਹਿਲੇ ਸਾਲ 2010 ਵਿੱਚ ਵੀ ਆਇਆ ਸੀਗਾ ਅਤੇ ਇਸ ਵਾਰੀ ਫਿਰ ਆਇਆ। ਭਾਅ ਜੀ ਜਿੱਦਾਂ ਸਾਡੇ ਕਪਤਾਨ ਚੂਸ ਹੋਇਆ ਤਾਊ ਹਰਦੀਪ ਤਾਊ, ਇਹ ਵੀ ਗੁੱਡ ਪਲੇਅਰ ਆ, ਜਿੱਦਾਂ ਕਿ ਕਨੇਡਾ ਤੋਂ ਚੂਸ ਕੀਤੇ ਸੀ ਪੰਮਾ ਚਨੇਰ, ਸ਼ੀਰਾ ਮੱਲੇਆਣੀਆ, ਅਤੇ ਮੇਰਾ ਨਾਂ ਕੀਪਾ ਸੁਰਖਪੁਰੀਆ ਹੋ ਗਿਆ, ਅਤੇ ਅਮਨ ਇੱਦਾਂ ਅਮਨ ਕੁੰਡੀ ਅਤੇ ਭਿੰਡਰ, ਅਤੇ ਕਾਫੀ ਸਟੋਪਸ ਲੈਣ ਵੀ ਵਧੀਆ ਆ ਅਤੇ ਰੇਡਰ ਲੈਣ ਵੀ, ਜਿੱਦਾਂ ਕਿੰਦਾ ਬਿਹਾਰੀਪੁਰ, ਕੁਲਜੀਤਾ ਮਲਸੀਆ, ਲੱਭੀ ਬੇਨੜੇ, ਅਤੇ ਜੱਸਾ ਸਿਦਮਾ, ਅਤੇ ਦੂਸਰਾ ਕੀਪਾ ਬਦਨੀ, ਅਤੇ ਲਾਡੀ ਧੰਨਵਾਦ। ਸਾਰਾ ਸੈੱਟ ਪ੍ਰੋਪਰ ਵਧੀਆ ਆ ਜੀ। ਹਾਂਜੀ ਭਾਅ ਜੀ, ਨਾਂ ਰਵੀ ਸਰਾਏ, ਹੋ ਗਏ ਅੰਡਰ 12 ਪਹਿਲਾਂ ਖੇਡਦੇ ਸੀ, ਹੁਣ ਤਾਂ 4 ਕੁ ਸਾਲ ਹੋ ਗਏ। ਹਾਂਜੀ ਬਹੁਤ ਵਧੀਆ ਲੱਗਦਾ, ਤਾਊ ਭਾਅ ਜੀ ਕੋਲ ਕੈਂਪ 'ਚ ਆਏ ਹਾਂ, ਬਹੁਤ ਵਧੀਆ ਲੱਗਦਾ, ਇੱਥੇ ਪ੍ਰੈਕਟਿਸ ਕਰਦੇ ਹਾਂ ਰੋਜ਼, ਵਧੀਆ ਲੱਗਦਾ। ਹਾਂਜੀ ਰੇਡ ਪਾਉਣਾ ਜੀ, ਬਹੁਤ ਐਕਸਾਈਟਮੈਂਟ ਆ, ਜਿੱਤਣ ਨੂੰ ਆਏ ਹਾਂ, ਦੇਖਦੇ ਹੁਣ ਕਿੱਦਾਂ ਹੁੰਦਾ, ਉਹ ਵਿਨ ਕਰਾਂਗੇ ਹੋਪਫੁਲੀ। ਮੇਰਾ ਜੀ ਓਮਕਾਰ ਸਿੰਘ ਲਾਡੀ, ਕਬੱਡੀ ਖੇਡਣ ਨੂੰ 10 ਕੁ ਸਾਲ ਹੋਏ ਜੀ, ਪਹਿਲਾਂ ਪਿੰਡ ਇੱਥੇ ਆਪਣੇ ਇੰਡੀਆ ਹੀ ਖੇਡਦੇ ਹੁੰਦੇ, ਮੈਨੂੰ 2 ਸਾਲ ਹੀ ਹੋਏ ਆ ਕਨੇਡਾ ਪੀਅਰ ਹੋਏ ਨੂੰ, ਐਕਸਾਈਟਮੈਂਟ ਤਾਂ ਬਹੁਤ ਆ ਜੀ। ਪਹਿਲੇ ਸਾਲ ਆਇਆ ਮੈਂ ਵੀ, ਅਸੀਂ 4 ਪਲੇਅਰ ਪਹਿਲੇ ਸਾਲ ਆਏ ਹਾਂ ਇੱਥੇ ਖੇਡਣ, ਪੂਰਾ ਜ਼ੋਰ ਲਾਵਾਂਗੇ। ਹੁਣ ਪਿੰਡਾਂ ਜੀ ਪਿੰਡਰਾਂ ਵਾਲੀ, ਮੈਂ ਜੀ ਟਰਾਂਟੋ ਰਹਿੰਦਾ ਬਰੈਂਪਟਨ ਦੇ ਵਿੱਚ, 3 ਕੁ ਸਾਲ ਹੋ ਗਏ ਕਬੱਡੀ ਖੇਡਦੇ ਨੂੰ, ਟੀਮ ਦੇ ਵਿੱਚ ਵਧੀਆ ਖੇਡਦੇ ਸੀਗੇ, ਉੱਥੇ ਲੋਕਲ ਮੈਚਾਂ ਦੇ ਵਿੱਚ ਵਧੀਆ ਖੇਡੇ ਜੀ, ਇਸ ਕਰਕੇ ਜੀ ਕਿਉਂਕਿ ਐਵਰੇਜ ਵਧੀਆ ਸੀਗੀ ਅਤੇ ਸਿਲੈਕਸ਼ਨ ਹੋ ਗਈ ਜੀ। ਕੋਸ਼ਿਸ਼ ਤਾਂ ਜੀ ਬਹੁਤ ਵਧੀਆ ਕੀਤੀ ਆ ਜੀ, ਸਾਰੇ ਵਧੀਆ ਮਿਹਨਤ ਕਰਦੇ ਹਾਂ ਜੀ, ਤਾਊ ਭਾਅ ਜੀ ਕੋਲ ਆ ਜੀ, ਇੱਥੇ ਕੈਂਪ ਲੱਗਿਆ ਹੋਇਆ ਵਾ, ਵਧੀਆ ਜੀ ਸਾਰੇ ਮਿਹਨਤ ਕਰਦੇ ਹਾਂ, ਪਰਮਾਤਮਾ ਦਾ ਅੱਗੇ ਜੀ ਹੱਥ ਉੱਪਰ ਹੋਣਾ ਚਾਹੀਦਾ ਜੀ, ਵਧੀਆ ਹੋਪ ਕਿ ਵਿਨ ਕਰਾਂਗੇ। ਮੈਂ ਇਸ ਟੋਪਰ ਹਾਂ ਜੀ, ਟ੍ਰੇਨਿੰਗ ਫਿਲਹਾਲ ਤਾਂ ਜੀ ਜਿੱਦਾਂ ਉੱਥੇ ਸੀਗੇ ਆਪਣੇ ਬਿੱਲਾ ਭਿੰਡਰਾਂ ਵਾਲਾ ਜੀ, ਬਹੁਤ ਵਧੀਆ ਰੇਡਰ ਸੀਗਾ ਜੀ ਪਹਿਲਾਂ ਜੀ, ਉਹਨਾਂ ਤੋਂ ਕੋਚਿੰਗ ਲਈ ਆ ਜੀ, ਬਾਅਦ ਦੇ ਵਿੱਚ ਹੁਣ ਤਾਊ ਭਾਅ ਜੀ ਕੋਲ ਆਏ ਜੀ, ਇਹਨਾਂ ਨੇ ਕੈਂਪ ਲਾਇਆ ਹੋਇਆ ਜੀ, ਅਤੇ ਇਹ ਹੁਣ ਸਾਨੂੰ ਕੋਚਿੰਗ ਦੇ ਰਹੇ ਜੀ। ਬਸ ਠੀਕ ਹੈ ਜੀ, ਵਧੀਆ ਜੀ, ਪਰਮਾਤਮਾ ਅੱਗੇ ਜੀ ਅਰਦਾਸ ਆ ਜੀ, ਅਤੇ ਵਿਨ ਕਰੀਏ, ਜਿੱਤ ਕੇ ਜਾਈਏ ਖੁਸ਼ੀ ਖੁਸ਼ੀ ਆਪਣੇ ਵਾਪਸ ਜੀ ਕਨੇਡਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਨਹੀਂ ਮੈਂ ਪੈਸਾ ਪਹਿਲੇ ਰਿਹਾ, ਅਜੇ ਪੈਸਾ ਨਹੀਂ ਆਇਆ, ਇਸ ਕੇ ਸਭ ਪਹਿਲਾਂ ਪਹਿਲੀ ਵਾਰੀ ਆਈ ਆ, ਤਾਂ ਪੂਰਾ ਜੋ ਲਾਉਂਗੇ ਭਾਅ। ਹੁਣ ਸਾਡੇ ਮੇਰੇ ਤਾਂ ਪਹਿਲੀ ਵਾਰੀ ਆ, ਅਸਾਂ ਕੋਈ ਸੀਨੀਅਰ ਪਲੇਅਰ ਤਾਊ ਭਾਅ ਜੀ ਹੋਇਆ, ਕੀਪਰ ਭਾਅ ਜੀ ਹੋਇਆ, ਹੁਣ ਇਹਨਾਂ ਤੋਂ ਸਿੱਖ ਸਿੱਖ ਕੇ ਅਸੀਂ ਪਰਫੋਰਮੈਂਸ ਆਪਣੀ ਦਊਂਗੇ। ਹਾਂਜੀ ਭਾਅ ਜੀ, ਸਿੱਖਣ ਮੌਕਾ ਬਹੁਤ ਹੈ ਚ, ਹੁਣ ਜਿੱਦਾਂ ਆਪਣੇ ਮੁੰਡੇ ਬਹੁਤ ਹਨ, ਥੋੜ੍ਹੇ ਥੋੜ੍ਹੇ ਹੋਣ ਲੱਗ ਪਏ, ਟਰਾਂਟੋ 'ਚ ਬਹੁਤ ਆ, ਇਹ ਜਿੱਦਾਂ ਹੁਣ ਮੈਂ ਹੋਇਆ ਅਤੇ ਮੇਰਾ ਵੀ ਹੋਇਆ, ਤੇਰੀ ਹੋਇਆ, ਅਸਾਂ ਤੋਂ ਸਿੱਖ ਕੇ ਹੋਰ ਮੁੰਡੇ ਹੋ ਗਏ, ਹੋਰ ਮੁੰਡੇ ਜੋ ਲਾਓਗੇ, ਹੋਰ ਪ੍ਰੈਕਟਿਸ ਕਰੋਗੇ, ਤਾਂ ਮੇਰੀ ਮੋਰ ਸਾਡੇ ਹੋਰ ਮੁੰਡੇ ਹੋ ਗਏ ਕਿਣੇ ਹੋਣ। ਆਸ ਪਾਸ ਖੁਸ਼ੀ ਬਹੁਤ ਆ, ਮੈਂ ਥੋੜ੍ਹਾ ਨਰਵਸ ਵੀ ਹਾਂ, ਹੁਣ ਪਹਿਲਾ ਸਾਲ ਆ, ਪਰ ਇੰਨਾ ਆ ਪ੍ਰਾਥਮਿਕ ਉਮਰ ਦਾ ਅਸੀਂ ਵਧੀਆ ਕਰੀਏ, ਤਾਂ ਜਿੰਨਾ ਸਿੱਖ ਸਕਦੇ ਹਾਂ ਸਿੱਖ ਕੇ ਜਾਈਏ। ਮੈਂ ਸੁਖਜਿੰਦਰ ਸਿੰਘ ਭੰਗੂ ਜੀ, ਵੱਡੀ ਸਕੂਲ 'ਚ ਖੇਡਦਾ ਹੁੰਦਾ ਜੀ, ਪਹਿਲਾਂ ਸਕੂਲਾਂ ਖੇਡਦਾ ਸੀ, ਉਸ ਤੋਂ ਬਾਅਦ ਬਸ ਹੌਲੀ ਹੌਲੀ ਇੱਦਾਂ ਜੀ। ਹਾਂਜੀ ਮੇਰੇ PT ਮਾਸਟਰ ਹੁੰਦੇ ਸੀਗੇ ਜੀ, ਲੋਪਤ ਹਰਭਾਸ ਸਿੰਘ, ਉਹ ਖਿਡਾਉਂਦੇ ਹੁੰਦੇ ਪਹਿਲਾਂ, ਉਸ ਤੋਂ ਬਾਅਦ ਫਿਰ ਮੈਂ ਸਕੂਲਾਂ 'ਚ ਖੇਡਦਾ ਖੇਡਦਾ ਬਾਅਦ 'ਚ ਗੱਗੀ ਆਪਾਂ ਲੋਪੋ ਉਸਤਾਦ ਮੰਨ ਕੇ ਉਹਦੇ ਨਾਲ ਖੇਡਣੀ ਸ਼ੁਰੂ ਕੀਤੀ, ਪਿੰਡਾਂ ਦੇ ਮੈਚ ਖੇਡੇ, ਬਾਅਦ 2006 'ਚ ਅਜੀਤ ਵਾਰ ਕਲੱਬ ਜੀ ਗਰਾਊਂਡ 'ਚ ਖੇਡਣ ਲੱਗ ਗਏ। ਹਾਂਜੀ ਮੈਂ ਆਪਣਾ ਪ੍ਰੈਸ ਹਾਊਸ 'ਚ ਖੇਡਦਾ ਸੀਗਾ, ਅਤੇ ਉੱਥੋਂ ਜੋਤੀ ਭਾਅ ਜੀ ਆਪਣਾ, ਉਹਨਾਂ ਨੇ ਗੱਲ ਕੀਤੀ ਸੀ
ਜਦੋਂ ਮੈਨੂੰ ਉਹਨਾਂ ਨੇ ਦੱਸਿਆ ਜੀ ਟੀਮ ਸਿਲੈਕਸ਼ਨ ਹੋਈ ਆ, ਉਹਨਾਂ ਨੇ ਗੱਲ ਕੀਤੀ। ਉੱਥੇ ਸਰੀ ਖੇਡਿਆ ਜੀ, ਆਪਣਾ ਗੁਰੂ ਘਰ ਵਾਲਾ ਵੀ ਖੇਡਿਆ ਲਾਸਟ ਵਾਲਾ, ਅਤੇ ਤਿੰਨ ਮੈਚ ਪਹਿਲਾਂ ਖੇਡੇ। ਮੈਂ ਜੁਲਾਈ 'ਚ ਗਿਆ ਸੀ 2 ਜੁਲਾਈ ਨੂੰ, ਉੱਦਾਂ ਪਹਿਲਾਂ ਹਾਂਜੀ ਪਹਿਲਾਂ ਆਪਾਂ ਜਿੱਦਾਂ ਗੁਲਜ਼ਾਰ ਹੋ ਗਿਆ, ਸਿੱਧੂ ਨਾਲ ਗੱਗੀ ਲੋਕ ਇਹਨਾਂ ਦੀ ਖੇਡ ਤੋਂ ਪ੍ਰਭਾਵਿਤ ਹੋ ਕੇ ਜਦੋਂ ਮੈਂ ਟੂਰਨਾਮੈਂਟ 'ਚ ਆਇਆ।